थोड़ा जा रास्ता रह गया, थोड़ा साडा बंदा तो हिम्मत हारी जाता, एक मिनट चलता पांच मिनट बहिंदा है। बहुत ज्यादा वधिया रास्ता जी, कोई परेशानी नहीं। कुछ हमेशा चढ़ती कला दी गल करन के ते चढ़ती कला दी रहंदे। हां सही गल है, सही गल है जी। हां जी, नहीं वैसे भी बहुत वधिया रास्ता, कोई ऐसी परेशानी नहीं, बहुत फैसिलिटीज चलो हैगियां ना। कितनी उम्र है बाबा जी? 67 67 ले भी 67 साल उम्र आ रहे हो, ठीक है। बापू कहना नाम खमारी नानका चढ़ी है दिन रात। सही, उम्र 70 साल। 70 साल जी, ते अपनी जी 65 साल। उम्र कितनी है जी? मेरी 70 साल। 70 साल क्या उम्र देवा? 70 साल ते क्या से अपन ते अपनी उम्र कितनी हो अपनी? मेरी 70 साल। 70 साल दी उम्र यार। ओ ते दर्शना नु आए आपे करूगा। आपे करूगा, सही गल्ला। 1620 रुपए एक आदमी का, ए भी 1620 रुपए एक आदमी का। लो जी भाई जी, थोड़ा स्वागत कर देंगे दूजे ब्लॉग दे विच ते बैग दा नाम लेके अज दी यात्रा फेर करती शुरू आपां। बोले सोनिया सात श्री अकाल। ते भाई कल आए सा पर इसी के तो गोविंद घाट, ते अज चलेंगे गोविंद घाट तो गोविंद धाम। देखो चहल पहल भाई जी बहुत ज्यादा है ना, बहुत भीड़ इत्थे आए हुए, रात इत्थे रहे सी भाई। ते आओ जरूर भाई, चलो अगे चल देंगे देखने की गलबात है। ले मित्रों इतों ना 4 किलोमीटर का सफर है जो टैक्सियों के करना पैंता, देख सकते इस तरह करके तो 50 रुपए टिकट होंगी है भाई। 4 किलोमीटर का सफर होंगे गा, तो आप गड्डी बैठा भाई, तो उस तो बाद अगे सफर शुरू करा। बने रहो वीडियो, तुर पे होना लो जी। आ जिहड़ा 4 किलोमीटर का रास्ता ना, ये आपां नूं गड्डी दे विच तय करना पैंदा गा। उत्थों गड्डी मिल जांदी है जी 50 रुपईआं दे विच, जिहड़ी तुहानूं 4 किलोमीटर रास्ता छड्ड के आऊगी गोविंद घाट तो गोविंद धाम, जिथों ट्रैकिंग हुंदी हैगी शुरू। चलो भाई मित्रों आपां लगभग पहुँच ही गए रास्ता, तो देख सकदे भाई जी मोड़ घोड़ वाला रास्ता पूरा। जे आपां तुर के जे जाइए तां औखा बहुत आ भाई जी, बाकी तुसीं जा भी सकदे होंगे। लो जी पहुँच गए आपां। आप पहुंच गए 4 किलोमीटर दूर, और आप चल लगे तुर के अपनी लागी साइड पे। आगे भाई जी बस, लो भाई 4 किलोमीटर दूर हो जा रहा अपना, चल रहा हूँ आप। लो भाई अपना भी नाल दे चढ़ाई शुरू होंगी है श्री हेमकुंड साहब की, इतने तक बी देखो हेलीकॉप्टर मैं जानता बी हेलीकॉप्टर देख। ये हैलीकॉप्टर ने भाई जे उपर तक लैके जाते हैं, देखो जे कि हैलीकॉप्टर के उपर जाने हैलीकॉप्टर के उपर भी जा सकते जी ना। चलो हूँ अगे चल देंगे, बने रहो वीडियो के भी। मित्रों ट्रैकिंग करती शुरू इतों है जी 9 किलोमीटर, तो 9 किलोमीटर जाने तो पहला भाई इतने ना जो कार बनता वो इतने चेक होंगे गा, इतने कार स्कैन हो गए फिर आप अगे बढ़ना होंगे गा। आ जाओ मित्रों देख लें भी अगे का रास्ता किवें का होगा, बाबा भली करूँगा रास्ता वधिया होगा, पॉजिटिव सोच के चलो वधिया रहांगे। तो साइड पर भाई जी नदी चल रहेगी अलकनंदा, तो आप अलकनंदा नदी के नाल नाल जाना गा, बाकी भाई पहली बार साडा देख लेंगे की गलबात है। चलो लै मित्रों क्या हाल चाल है? बस बढ़िया है सर। कितने रुपए होते हैं जी? घगरे तक 1620 रुपए है। 1620 रुपए एक आदमी का, ये भी 1620 रुपए एक आदमी का।
पक्का पता है पक्का। चलो भाई लै भी जे किसी भी मेरे वीर ने खच्चर से जाना खच्चर से भी जा सकते हो तो पिट्ठू भी होंगे इस तरह भी जो ज्यादा 1620 रुपये कह रहे हैं भाई तुम एक बंद का दे सकते 1620 रुपये। चलो अगे चल देंगे बाकी यात्रा भाई मैं कहना पैदल करिए ज़्यादा वधिया बाकी चलो इन्हों का भी रुजगार है ना किमें ना किमें करके रुजगार तो रहा हो। चलो अगे चलते लै भी मित्रों असली ट्रैक क्या इतों शुरू होंगी है गोबिंद धाम थोनों दिखाने गे तो इतने तक भी गड्डिया आ जाए अस उ लगभग किलोमीटर तुर के आ गए तो देख सकते असली रास्ता शुरू हों इतों चेक करो थोड़ा दिखावे भी किहो जिहा रास्ता ना अभी तुरे से भाई 7:15 बजे कल सानू भाई जी ऋषिकेश तो गोबिंद घाट तक आने 10 घंटे ला गए नाले एक थान से रुके थे तो अज गोबिंद घाट तो गोबिंद धाम 7:15 बजे तुरे असं देख रहे कि टाइम लगेगा बाकी भाई असं वीडियो बनाते जावे अद्धा पौना घंटा साडा इधर उधर होगा ही होगा देख सकते चढ़ाई देख सकते एक तो ना जो गोहा करया पाया ये बड़ा स्लिपरी कर दिता है ट्रैक में। चलो चलते हम अगर लै भी आ पौड़ियाँ आ जाए अगे जाके बहुत थोड़े देख सकते थोड़ी औखिया जरूर ने पर चली जाओ हौली हौली करके देख सकते हो तक जाना बी अलकनंदा नदी तो ट्रैक आ बच्चा देख सकते बिच बैठा क्यों गुड़िया किवें की नाम है प्रतीक ज्योत प्रतीक ज्योत। अच्छा चलो कोई गल भाई देख सकते हो आया मित्र आया चकला ये बच्चों वास्ते है भाई खास करके है ना बच्चे भी यात्रा के उपर आए ने दो वो अगे जा रहे ने भाई बच्चे बहुत जा रहे हैं ऐसी गल नहीं तुसी भी आओ ज़्यादा तो ज़्यादा दर्शन करते रहे क्योंकि भाई भाई कहते भी अक्तूबर तक जी यात्रा चलनी है जी अक्तूबर तक यात्रा चलने की वधिया सौखा भी आ जाता ऐसी गल नहीं कभी चढ़ाई नहीं हैगी तक सौखा भी है वधिया देखो जो बजुर्ग ने उन्होंने लिए भाई घोड़े बेस्ट ने चलो अगे चलते हाँ जी बाबा सतिकार जी चानन सिंह है जी मेरा चानन सिंह जी पिंड मलूकपुरा ठीक है जी ये तहसील हबोर ठीक है आप कितों आए बापू जी दिल्ली तो जोगिंदर सिंह दिल्ली तो उम्र 70 साल 70 साल जी ते अपनी जी 65 साल अभी देख सकदे 65 साल 70 साल तुर्की गए सी भाई लै ओ जी देख सकदे सलाम आ गई बापू थानू जी धन्यवाद अभी भी चले हौसला मड़ा ही बहुत बढ़िया मौज ना जाओ कोई कुछ नहीं होते वाला भजने दी लोड़ नहीं वाला भजने दी लोड़ नहीं हां हौली हौली जाओ हां जी कोई दिक्कत नहीं आउंदी कासे गल दी नहीं दिक्कत ऐसा ऐसा जाओ बस ऐसा ऐसा जा ठीक है बापू जी भाई खालसा भी की फतेह जी लै भी देख सकदे हां भाई कोई इतना औखा नहीं है जदों भाई जी 70 साल दे बुजुर्ग जा सकदे ने हैना 35-40 साल दे या फिर 20-25 साल दे कोई औखा नहीं हैगा है ना कोई औखा नहीं है इतनी है मित्र तुम भी आ सकते हो ना कोई एड्डी वड्डी गल नहीं है सौखा बहुत है देख सकते लै भी 2 मिनट का ब्रेक लिया सी ने ते फिर चल पे बापू जी आ चुके हैं बापू जी सतिकार जी की हाल चाल है बापू जी ठीक है जी कितों है बापू जी जलंधर तो जलंधर तो जी लो जी बापू जी जलंधर तो आए ने उम्र कितनी है बापू जी हाँ जी उम्र कितनी है जी मेरी 70 साल 70 साल क्या उम्र देवा जी 70 साल तो क्या से अपन सही गल है कि ना कि मैं ठीक रहा ऊपर जी पूरा बढ़िया जी चढ़ती कला जी चढ़ती कला चलो जी अगे चलते देख सकते मैं भी इदा करके ना खच्चर के उपर समान जाता देख सकते पानी दोतलों ठंडे दोतलों ना तो जिन्हें खच्चर पर चढ़ के जाना वह भी जा सकता सत श्री अकाल लै भी चलो अगे चलते लै भी बिच बिच चढ़ाई आ जाती है बिच बिच ढलान आ जाती है ना देख सकते इस तरह का रास्ता है हाँ आ देख सकते बुजुर्ग भी आ रहे हैं ना देखे ने भी 70-75 साल के बुजुर्ग ने खालसा जी लै देख जी हौसले चढ़ती कला है ना हाँ चढ़ती कला आवाज दस दी है
ਬਾਪੂ ਜੀ ਸਤਿ ਸ਼੍ਰੀ ਅਕਾਲ ਜੀ ਬਾਪੂ ਜੀ ਬਾਪੂ ਸਤਿ ਸ਼੍ਰੀ ਅਕਾਲ ਜੀ ਕਿਹੜਾ ਨਗਰ ਹੈ ਬਾਪੂ ਜੀ ਆਪਣਾ ਮੇਰਾ ਹਰਿਆਣੇ ਜਾਂ ਕੁਰਸੇਤਰ ਜ਼ਿਲ੍ਹਾ ਕੁਰਸੇਤਰ ਜ਼ਿਲ੍ਹਾ ਸ਼ਾਵਾ ਦਾ ਆਰ ਕੰਦੇ ਰਹਿੰਦੇ ਆ ਠੀਕ ਹੈ ਜੀ ਠੀਕ ਹੈ ਤੇ ਬਾਪੂ ਜੀ ਉਮਰ ਕਿੰਨੀ ਹੋ ਆਪਣੀ ਮੇਰੀ 71 ਸਾਲ 71 ਸਾਲ ਦੀ ਉਮਰ ਯਾਰ 71 ਸਾਲ ਦੇ ਬਾਪੇ ਤੇ ਇਧਰ ਜਾਂਦੇ ਵੀ ਤੁਰ ਕੇ ਗਏ ਬਾਪੂ ਜੀ ਔਖਾ ਤਾਂ ਲੱਗਿਆ ਬਾਪੂ ਜੀ ਕੋਈ ਜੀ ਉੱਪਰ ਜਾ ਕੇ ਥੋੜਾ 1 ਕਿਲੋਮੀਟਰ ਬੜਾ ਔਖਾ ਲੱਗਾ ਸੀ 1 ਕਿਲੋਮੀਟਰ ਔਖਾ ਲੱਗਿਆ ਜੀ ਫਿਰ ਉਸੇ ਦਮ ਚੜ ਗਿਆ ਫਿਰ 10 ਕੁ ਵਾਰੀ 15 ਵਾਰੀ ਸਾਹ ਲੈ ਕੇ ਚੜਿਆ ਚੜ ਕੇ ਬਸ ਚੜ ਗਿਆ ਇਸ਼ਨਾਨ ਕੀਤਾ ਜਾ ਕੇ ਸਾਰੇ ਕੋਲ ਇੱਕ ਦਿਨ ਫਰੈਸ਼ ਹੋ ਗਿਆ ਬਾਪੂ ਜੀ ਕਹਿੰਦੇ ਜਦੋਂ ਇਸ਼ਨਾਨ ਕਰ ਲਿਆ ਸਾਰੀ ਲੱਗੇ ਕਿ ਬਾ ਫੁੱਲਾਂ ਵਰਗਾ ਸਰੀਰ ਹੌਲਾ ਹੋ ਗਿਆ ਠੀਕ ਹੈ ਜੀ ਠੀਕ ਹੈ ਬਾਪੂ ਜੀ ਧੰਨਵਾਦ ਬਾਪੂ ਜੀ ਬਾਪੂ ਵਾਸਤੇ ਹੁਣ ਫੇਰ ਤਾਂ ਬਣਦਾ ਲੈ ਵੀ ਦੇਖ ਲਓ 71 ਸਾਲ ਦੀ ਉਮਰ ਹੈਗੀ ਤੇ ਇੱਕ ਆਹ ਦੇਖ ਲਓ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਬਾਈ ਹਮੇਸ਼ਾ ਹਨਾ ਚੜ੍ਹਦੀ ਕਲਾ ਦੇ ਵਿੱਚ ਬਾਕੀ ਕੀ ਫਤਿਹ ਜੀ ਚਲੋ ਵੀ ਅੱਗੇ ਚੱਲਦੇ ਲੈ ਵੀ ਮਿੱਤਰੋ ਚੱਲਦੇ ਚੱਲਦੇ ਨਾ ਇਹ ਸਾਲ 'ਚ ਬਾਜ਼ਾਰ ਆ ਗਿਆ ਰਾਸਤੇ ਦੇ ਵਿੱਚ ਜੰਗਲ ਚੱਟੀ ਆ ਗਿਆ ਬਾਈ ਇੱਥੇ ਬਾਈ ਤੁਸੀਂ ਰੁਕ ਕੇ ਪਾਣੀ ਵਗੈਰਾ ਪੀ ਸਕਦੇ ਹੋਗੇ ਖਾਣਾ ਖਾ ਸਕਦੇ ਹੋ ਨਾ ਜੇ ਕਿਸੇ ਵੀ ਮੇਰੇ ਵੀਰ ਨੇ ਖਾਣਾ ਪੀਣਾ ਆਪਾਂ ਇੱਥੇ ਖਾ ਸਕਦੇ ਹਾਂ ਦੇਖ ਸਕਦੇ ਫੂਲੋ ਕੀ ਘਾਟੀ ਬਾਈ 12 ਕਿਲੋਮੀਟਰ ਰਹਿ ਗਈ ਅਤੇ ਗੋਬਿੰਦ ਘਾਟ ਤੋਂ 1.5 ਕੁ ਕਿਲੋਮੀਟਰ ਆ ਇਹ ਲੈ ਦੇਖ ਸਕਦੇ ਆ ਯਾਰ ਹਰਦੇਵ ਭੱਜਿਆ ਤੈਨੂੰ ਅਸੀਂ ਤਾਂ ਬਾਜ਼ਾਰ ਦਿਖਾਉਣੇ ਬਾਈ ਜਿਵੇਂ ਜੰਗਲੀ ਰਾਸਤਾ ਸੀ ਨਾ ਬੱਬੂ ਆਪਾਂ ਨੂੰ ਆਉਣਾ ਔਖਾ ਇੱਥੇ ਤਾਂ ਇੱਥੇ ਜਿਹੜਾ ਬਾਜ਼ਾਰ ਲਾਇਆ ਹੋਇਆ ਵੀਰਾਂ ਨੇ ਨਾ ਦੇਖ ਸਕਦੇ ਲੋਕ ਜਿਵੇਂ ਹੁਣ ਆਪਾਂ ਥੱਲੋਂ ਆਉਂਦੇ ਹਾਂ ਸੰਗਤ ਜੋ ਵੀ ਉਹ ਸੋਚਦੇ ਗੱਲ ਇੱਥੇ ਰੋਟੀ ਬਣਦੀ ਹੈ ਦੇਖ ਸਕਦੇ ਨਾ ਜਿਵੇਂ ਖਾਣਾ ਪੀਣਾ ਹੈਗਾ ਰਾਤ 'ਚ ਇੱਥੇ ਖਾ ਪੀ ਸਕਦੇ ਤੁਸੀਂ ਬਾਜ਼ਾਰ ਆਉਣਾ ਚਾਹੀਦਾ ਦੇਖ ਸਕਦੇ ਆਲੂ ਪਰੌਂਠਾ 60 ਰੁਪਏ ਦਾ ਚਾਹ 20 ਰੁਪਏ ਦੀ ਅਤੇ ਮੈਗੀ 60 ਰੁਪਏ ਦੀ ਲੈ ਵੀ ਜਿਹੜੇ ਮੇਰੇ ਵੀਰ ਸਵੇਰੇ ਜਲਦੀ ਤੁਰੇ ਹੋਏ ਨੇ ਉਹ ਇੱਥੇ ਖਾ ਸਕਦੇ ਹਨਾ ਕਿਆ ਹਾਲ ਚਾਲ ਹੈ ਵਧੀਆ ਵਧੀਆ ਚੰਗਾ ਚੱਲ ਅੱਛੀ ਬਾਤ ਹੈ ਬਾਈ ਚਲੋ ਜੀ ਅੱਗੇ ਚੱਲਦੇ ਹਾਂਗੇ ਹੁਣ ਲੈ ਵੀ ਉਹ ਤੱਕ ਬਾਜ਼ਾਰ ਆ ਬਈ ਸਿਰੇ ਤੱਕ ਇਹੋ ਜਿਹੀ ਗੱਲ ਨਹੀਂ ਹੈਗੀ ਜੰਗਲੀ ਪਾਲਾਂਗੇ ਮਿੱਤਰੋ ਦੇਖ ਸਕਦੇ ਹੋਗੇ ਚੜ੍ਹਾਈ ਔਖੀ ਬਹੁਤ ਹੈਗੀ ਇੱਥੇ ਜਾ ਕੇ ਸਿੱਧੀ ਚੜ੍ਹਾਈ ਆ ਜਾਂਦੀ ਆ ਅਤੇ ਆਹ ਬਜ਼ੁਰਗਾਂ ਨੂੰ ਬਈ ਸਲਾਮ ਆ ਨਾ ਦੇਖ ਸਕਦੇ ਮਾਤਾ ਜੀ ਵੀ ਨਾਲ ਨੇ ਬਾਪੂ ਜੀ ਵੀ ਨਾਲ ਨੇ ਮਾਤਾ ਜੀ ਦੀ ਉਮਰ ਦੇਖ ਕੇ ਲੱਗਦਾ ਕਿ 75 ਸਾਲ ਤੋਂ ਪਲੱਸ ਹੋਣਗੇ ਹੈਂ ਪਰ ਪੈਦਲ ਮਾਰਚ ਕਰ ਰਹੇ ਨੇ ਆਹ ਚੜ੍ਹਾਈ ਬਹੁਤ ਔਖੀ ਹੈ ਯਾਰ ਬਹੁਤ ਔਖੀ ਹੈ ਸਹੀ ਗੱਲ ਠੀਕ ਹੈ ਚਲੋ ਵਾਹਿਗੁਰੂ ਜ਼ਰੂਰ ਲਿਖੋ ਇਹਨਾਂ ਦੇ ਲਈ ਮਾਤਾ ਜੀ ਤੋਂ ਪੁੱਛਦੇ ਆਪਾਂ ਹਾਂ ਉਮਰ ਲੰਮੀ ਹੋਈ ਮਾਤਾ ਜੀ ਬੈਠਣਗੇ ਆਪਣੇ ਕੋਲ ਅਤੇ ਮਾਤਾ ਜੀ ਤੋਂ ਪੁੱਛਦੇ ਆਪਾਂ ਮਾਤਾ ਜੀ ਆ ਰਹੇ ਨੇ ਇੱਧਰ ਲੈ ਉੱਧਰ ਹੈਲੀਕਾਪਟਰ ਜਾਏਗਾ ਮਾਤਾ ਜੀ ਕਿਹੜੀ ਜਗ੍ਹਾ ਤੋਂ ਆਏ ਆਪਾਂ ਮੋਗੇ ਦੇ ਨਾਲ ਹੀ ਇਹ ਮਾਤਾ ਜੀ ਕਿੰਨੀ ਉਮਰ ਆਪਣੀ 70 ਉਮਰ ਸਹੀ ਗੱਲ ਔਖਾ ਲੱਗ ਰਿਹਾ ਉਮਰ ਤਾਂ ਮਿੱਤਰੋ ਵਾਹਿਗੁਰੂ ਜ਼ਰੂਰ ਲਿਖੋ ਸਹੀ ਗੱਲ ਹੈ ਹਾਂ ਇਹ ਤਾਂ ਗੱਲ ਹੈਗੀ ਬਿਨਾਂ ਕਰਮ ਤੋਂ ਨਹੀਂ ਆਇਆ ਕਿੰਨੇ ਵਾਰ ਆ ਗਏ ਬਾਪੂ ਜੀ ਉਰੇ ਦੂਜੀ ਵਾਰ ਆ ਗਏ ਦੂਜੀ ਵਾਰ ਆ ਰਹੇ ਠੀਕ ਹੈ ਜੀ 10 ਸਾਲ ਬਾਅਦ 10 ਸਾਲ ਤਾਂ ਕਾਫੀ ਫਰਕ ਪੈ ਗਿਆ ਅੱਗੇ ਨਾਲ ਤਾਂ ਰਸਤੇ ਹਾਂ ਰੁੱਤਾ ਬਾਅਦ ਦੀ ਡੰਡੀ ਸੀ ਬੜੀ ਦਿੱਕਤ ਆਉਂਦੀ ਸੀ ਸਹੀ ਗੱਲ ਹੈ ਹੁਣ ਪੱਕਾ ਹੋ ਗਿਆ ਆਸਾਨੀ ਨਾਲ ਕਿਸੇ ਰੋਜ਼ ਨੂੰ ਸਾਧਨ ਆਉਣ ਲੱਗ ਜਾਣੇ ਸਾਧਨ ਆਉਣ ਲੱਗ ਜਾਣਗੇ ਸਹੀ ਗੱਲ ਹੈ ਕਰ ਦੇਣਗੇ 4 ਕਿਲੋਮੀਟਰ ਤਾਂ ਆਈ ਹੈ ਹੌਲੀ ਹੌਲੀ ਆਪੇ ਹੀ ਹੌਲੀ ਹੌਲੀ ਲੱਗ ਸਹੀ ਗੱਲ ਹੈ ਲੋ ਵੀ ਮਾਰਾ ਜੀ ਤੇ ਬਾਕੀ ਲਾਈਕ ਕਰੀ ਲੈ ਵੀ ਵਧੀਆ ਖਾਲਸਾ ਵਾਹਿਗੁਰੂ ਕੀ ਫਤਿਹ ਵਾਹਿਗੁਰੂ ਮੈਂ ਵੀ ਦੇਖ ਸਕਦਾ ਇਹਨੇ ਵੀ ਦਰਸ਼ਨ ਕਰਨ ਦੀ ਤਾਂਗ ਹੁੰਦੀ ਹੈ ਨਾ ਉਹ ਕਿਵੇਂ ਵੀ ਆ ਆਉਂਦੇ ਨੇ ਤੁਸੀਂ ਦੇਖ ਸਕਦੇ ਸਭ ਤੋਂ ਵੱਡੀ ਐਗਜ਼ਾਮਪਲ ਆ ਗਈ ਲੈ ਵੀ ਮਿੱਤਰੋ ਦੇਖ ਸਕਦੇ ਹੋਗੇ ਇੱਥੋਂ ਹੇਮਕੁੰਡ ਸਾਹਿਬ ਰਹਿ ਗਿਆ ਜੀ 13 ਕਿਲੋਮੀਟਰ
गंगरिया गांव 7 किलोमीटर, विलेज बुंडार गांव 3 किलोमीटर भाई। मेन गई भाई अपना है हेमकुंड साहब 13 किलोमीटर हैगा। चल देंगे आप इतों, कहते आपकी यात्रा मंगलमय हो, तै भी चल देंगे आप ना। चार पास पहाड़ी पहाड़ ने भाई, चेक कर सकते हो नज़ारा पूरा भाई, स्वाद वाला राह पूरा। आओ जरूर, आते निके निके बच्चे भी आते ने। बापू जी पुठे पुठे आ रहे ने, की हो गया बापू जी पुठे जी? हाँ जी गोडे की प्रॉब्लम है जी, पुठा उतरना सौखा जी। ठीक है, कितनी उम्र होगी बापू जी? 59 साल होगी। ठीक है जी, कितों आए हो? मानसा तो आप कितों जी? बठिंडे तो है जी। बठिंडे मानसा, ठीक है जी। असं है जी संगरूर वाले जी, धूरी तो जी। हाँ हाँ, तू कहाँ जी? धूरी तो जी। धूरी खास धूरी, हाँ खास मानसी जी। तुरना पैंदा जी। ठीक है बापू जी, खालसा की फतेह जी। तभी 3 किलोमीटर आ गए, आप 7 रह गए अगे इधर न, 7 रह गया गोबिंद धाम, तो उस तो अगे हेमकुंड साहब जी अगे ने, वो अगे जाके देखा फिलहाल। उ 12-13 किलोमीटर लिखा हुआ, आप 3 किलोमीटर आ गए, मेरे ख्याल नाल 5-6 किलोमीटर रह गया होगा। चलो चलते हैं अगे। हेलो जी बापू जी, उपरों आ रहे ने, गलबात कर देंगे बापू जी। सत्या जी, वधिया बापू जी। कितों आए बापू जी? खन्ने तो। ठीक है जी, कितनी उम्र है बापू? मेरी 57 साल दी हो चुकी है। 57 साल दी, ठीक है जी। औखे तो नहीं हो कोई ज्यादा? औखा कोई नहीं, मैं चौथी बार जाके आया। ठीक है जी, चौथी बार जाए, क्यों रे भाई? इन्हें देख के ना, हां कुछ नहीं पता, तुरे जाइए। नशा कोई नहीं करते, ले भी देख लो, बहुत बड़ी हिम्मत आ गई इन्नी उम्र दे विच तुरना। बापू कहना नाम खमारी नानका चढ़ी रे रात। सही, चलो ठीक है बापू जी, सत श्री अकाल जी। ले भी देख साज, बहुत बड़ी बड़ी उम्र के बुजुर्ग भी इतने पहुंचते हुए ने, जब उन्होंने कोई प्रॉब्लम नहीं होंगी। हाँ, आप प्रॉब्लम है चंगे भले भाई, अजय उम्र है ना। आओ भाई, बद तो बद सौखा बहुत ज्यादा। आ बच्चा की उम्र देख सकते हो भाई, आ हैगा 9 साल का, तो मूर लगा 11 साल का। दिल्ली तो आए ने, भजे जाते अगे न, बहुत बड़ी हिम्मत आ भाई, देख सकते हो तुसी भी। आओ, बहुत दूरों दूरों श्रद्धालु पहुँचे हुए ने। रास्ता ठीक आ, सौखा ही आ, कोई ज्यादा औखा नहीं हैगा। बापू जी सत श्री अकाल जी। कैमी यात्रा जी अपनी? बहुत वधिया, ठीक है। दूजे की तीजी यात्रा कर? पहली यात्रा। उम्र कितनी है? उम्र तो यार फिर भी नहीं, उम्र के हिसाब से 75+ भाई, देख ना बड़ी हिम्मत मारी है बापू जी तुसी जी। बाकी है अभी ऐसी मैं डॉक्टर हां। अच्छा डॉक्टर हो, ठीक है जी। पेशे जो डॉक्टर ने बापू जी, पेशे जो साडा परिवार सारे डॉक्टर। अच्छा ठीक है, हां ठीक है बापू जी, ठीक है। ले ले मित्रों, चलते चलते ना असि आ जगह ते पहुंचे हैं, पत्थर देख सकदे हो। फोटो खिचाउण वास्ते वधिया एरिया है, फोटो बाली सोहनी आँदी है भी आ जगह के उपर। ने फोटो खिचाने तो इतने खिचा सकता बंदा, पत्थर के कोले चेक कर लो लोकेशन, इधर भी देख लो तो इधर भी देख लो। फोटो शूट भी नाल नाल जरूरी है भाई, यादगिरी रह जाती है, यादा रह जाए। लाई मित्रों असी बस थोड़ी रह गए और लगभग अद्धा रास्ता कवर कर लिया जी ने, चल देंगे आप। चलो वाहेगुरु वाहेगुरु।
आ जा हरदेव आ जा आ गया जी आ गया आ गया ਲੈ ਵੀ ਮਿੱਤਰੋ ਲੈ ਵੀ ਇੱਕ ਚੀਜ਼ ਸੀ ਬਾਈ ਹਾਂ ਤੈਨੂੰ ਸਹੀ ਗੱਲ ਦੱਸਾਂ ਮਨ ਦੇ ਵਿੱਚ ਇੱਕ ਵਹਿਮ ਬਹੁਤ ਤਕੜਾ ਸੀਗਾ ਕਿਉਂਕਿ ਕਾਫੀ ਟਾਈਮ ਬਾਅਦ ਆਏ ਹਾਂ ਠੀਕ ਹੈ ਕਿ ਪਤਾ ਨਹੀਂ ਯਾਰ ਪਹੁੰਚਿਆ ਜਾਊਗਾ ਕਿ ਨਹੀਂ ਜਾਇਆ ਜਾਊਗਾ ਸਹੀ ਗੱਲ ਹੈ ਤੇ ਉਹ ਮਨ ਚੋਂ ਭੁਲੇਖਾ ਦੂਰ ਹੋ ਗਿਆ ਅੱਛਾ ਹਾਂ ਕਿਉਂਕਿ ਇੱਕ ਤਾਂ ਰੋਡ ਹੈ ਜਿਹੜਾ ਹਾਂ ਬਹੁਤ ਵਧੀਆ ਜਿਹੜਾ ਵਧੀਆ ਬਣਾਤਾ ਯਾਰ ਨਾ ਠੀਕ ਹੈ ਤੇ ਬਾਕੀ ਹੋਰ ਵੀ ਪ੍ਰਬੰਧ ਵਧੀਆ ਨੇਗੇ ਸਾਰਾ ਰਸਤਾ ਸਾਫ਼ ਹੋਵੇ ਕੋਈ ਇਹੋ ਜਿਹੀ ਗੱਲ ਪੱਥਰ ਪੁੱਥਰ ਵਾਲਾ ਕੋਈ ਰਸਤਾ ਨਹੀਂ ਹੈਗਾ ਬਹੁਤ ਵਧੀਆ ਰਸਤਾ ਹੈਗਾ ਦੇਖ ਸਕਦੇ ਹੋ ਸਾਰਾ ਰਾਸਤਾ ਇਦਾਂ ਸੀ ਜਿੱਦਾਂ ਤੁਹਾਨੂੰ ਹੁਣ ਵੀਡੀਓ 'ਚ ਦੇਖ ਰਿਹਾ ਹਾਂ ਬਾਕੀ ਸਾਫ਼ ਸਫਾਈ ਤਾਂ ਵੇਖੋ ਮੈਂ ਕਹਿੰਦਾ ਕਿ ਹਰ ਕਿਲੇ ਦੀ ਵਾਹੀ ਜੇ ਪੰਜਾਬ ਪੰਜਾਬੀ 'ਚ ਗੱਲ ਕਰੀਏ ਕਿਲੇ ਦੀ ਵਾਹੀ ਅਤੇ ਮੁਲਾਜ਼ਮ ਇਹਨਾਂ ਲਾਏ ਹੋਏ ਨੇ ਸਫਾਈ ਵਾਹ ਦੇਖ ਸਕਦੇ ਹਾਂ ਇੱਦਾਂ ਦੇ ਨਾ ਬਾਈ ਲੱਗੇ ਹੋਏ ਨੇ ਝਾੜੂ ਮਾਰਨ ਵਾਸਤੇ ਸੰਗਰੂਰ ਤੋਂ ਜੀ ਧੂਰੀ ਤੋਂ ਜੀ ਕਿੰਨੀ ਉਮਰ ਹੈ ਬਾਪੂ ਜੀ 58 ਪਲੱਸ ਹੈ ਠੀਕ ਹੈ ਔਖਾ ਤਾਂ ਨਹੀਂ ਹੋਇਆ ਕੋਈ ਉੱਪਰ ਜਾ ਕੇ ਜੀ ਤਕਲੀਫ ਤਾਂ ਹੁੰਦੀ ਹੈ ਚੜ੍ਹਨ ਲੱਗੇ ਹਾਂ ਜੀ ਥੋੜੀ ਮੋਟੀ ਤਾਂ ਹੁੰਦੀ ਹੈ ਇਸ ਉਮਰ ਦੇ ਵਿੱਚ ਆ ਕੇ ਸਾਹ ਤਾਂ ਫੁੱਲਦਾ ਹੀ ਹੈ ਸਾਹ ਤਾਂ ਫੁੱਲਦਾ ਹੀ ਚੜ੍ਹਨ ਲੱਗੇ ਸਾਹ ਫੁੱਲਦਾ ਹੈ ਉਦੋਂ ਲੱਗੇ ਤੁਹਾਡੇ ਟੰਗਾਂ ਦੇ ਪੱਟਾਂ ਦੇ ਉੱਤੇ ਜੋਤ ਪੈਂਦਾ ਦਿੱਕਤ ਆਉਂਦੀ ਹੈ ਜੀ ਦਿੱਕਤ ਆਉਂਦੀ ਨਹੀਂ ਚੜ੍ਹਨ ਲੱਗੇ ਜ਼ਿਆਦਾ ਦਿੱਕਤ ਆਉਂਦੀ ਕਿਉਂਕਿ ਸਾਹ ਹਫਤਾ ਹੈ ਉੱਥੇ ਵਗਦੀ ਜਾਂਦੀ ਥੋੜੀ ਕਮੀ ਹੋ ਜਾਂਦੀ ਹੈ ਹਾਈਟ ਦੇ ਉੱਤੇ ਠੀਕ ਹੈ ਜੀ ਤਾਂ ਹੋਰ ਤਾਂ ਸਭ ਠੀਕ ਹੈ ਉੱਦਾਂ ਬਦੁੱਕ ਦੁੱਕ ਕੇ ਥੋੜ੍ਹਾ ਥੋੜ੍ਹਾ ਬ੍ਰੇਕ ਲੈ ਕੇ ਜਾਓ ਤੁਸੀਂ ਕੋਈ ਨਹੀਂ ਹਰ ਸਾਲ ਆਉਂਦੇ ਦਿੱਲੀ ਤੋਂ ਤੁਸੀਂ ਫਸਟ ਟਾਈਮ ਆਇਆ ਫਸਟ ਟਾਈਮ ਆਇਆ ਕਿਵੇਂ ਲੱਗਿਆ ਜੀ ਇੱਥੋਂ ਦਾ ਫਿਰ ਤੁਹਾਨੂੰ ਥੋੜ੍ਹਾ ਜਿਹਾ ਵਧੀਆ ਮਾਹੌਲ ਹੈ ਬਹੁਤ ਵਧੀਆ ਲੱਗਿਆ ਜੀ ਇੱਥੇ ਕੋਈ ਪ੍ਰਦੂਸ਼ਣ ਨਹੀਂ ਹੈਗਾ ਨਾ ਕੋਈ ਸਾਈਕਲ ਨਾ ਕੋਈ ਕਾਰ ਸਹੀ ਗੱਲ ਹੈ ਤੇ ਆਕਸੀਜਨ ਜਿਹੜੀ ਰੀਜਨਲ ਹੈ ਅਸੀਂ ਉੱਥੇ ਹੋਟਲਾਂ ਦੇ ਜਿਵੇਂ ਇੱਥੇ ਦਿੱਲੀ ਹੈਗੇ ਆ ਕਿਤੇ ਹੋਰ ਖਾਈਦਾ ਰੋਟੀ ਉੱਥੇ ਰੋਡ ਤੇ ਗੱਡੀਆਂ ਜਾਂਦੀਆਂ ਨੇ ਧੂੜ ਮਿੱਟੀ ਉੱਤੇ ਪੈਂਦੀ ਹੈ ਇੱਥੇ ਕੁਝ ਨਹੀਂ ਹੈਗਾ ਥੋੜਾ ਪੈਦਲ ਜਾਣ ਵਾਲਿਆਂ ਦੇ ਰੋਡ ਹੈਗੇ ਸਾਰੇ ਸਹੀ ਗੱਲ ਪਿਓਰ ਠੀਕ ਹੈ ਧੰਨਵਾਦ ਲੈ ਵੀ ਮਿੱਤਰੋ ਅੱਗੇ ਨਾ ਦੋ ਰਸਤੇ ਆ ਜਾਣਗੇ ਹਾਂ ਤੇ ਸਾਨੂੰ ਦੱਸ ਲਿਖਿਆ ਵੀ ਹੋਇਆ ਲੱਗਿਆ ਹੋਇਆ ਪੰਜਾਬੀ ਢਾਬਾ ਹਾਂ ਢਲਾਣ ਹੈਗੀ ਅਤੇ ਇਹ ਜਿਹੜਾ ਇਹ ਰਸਤਾ ਹੈਗਾ ਇੱਧਰ ਉੱਪਰ ਵਾਲਾ ਜਾਣਾ ਹੈਗਾ ਠੀਕ ਹੈ ਜੀ ਕਿੱਥੇ ਜਿਵੇਂ ਧਿਆਨ ਰੱਖਿਓ ਇਹ ਚੀਜ਼ਾਂ ਜਾ ਕੇ ਕਿਉਂਕਿ ਉੱਧਰ ਕਹਿੰਦੇ ਥੋੜ੍ਹੀ ਜਿਹੀ ਢਲਾਣ ਜ਼ਿਆਦੀ ਆ ਇਹ ਥੋੜ੍ਹਾ ਜਿਹਾ ਪਲੇਨ ਹੈਗਾ ਮੈਡੀਕਲ ਜਿਹੜੀ ਫੈਸਿਲਿਟੀ ਆ ਅੱਛਾ ਲੰਗਰ ਵੀ ਲੱਗਿਆ ਲੰਗਰ ਵੀ ਲੱਗਿਆ ਬਾਕੀ ਕਈ ਵਾਰੀ ਕੋਈ ਕਿਸੇ ਨੂੰ ਤੁਰਨ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਮਾਨਸ ਕੈਂਪ ਵੀ ਲੱਗਿਆ ਮਾਨਸ ਕੈਂਪ ਵੀ ਲੱਗਿਆ ਹਨਾ ਇਹ ਮਿੱਤਰੋ ਚੇਤੇ ਰੱਖਿਓ ਆ ਜਾਓ ਲੈ ਮਿੱਤਰੋ ਚੜ੍ਹਾਈ ਦੇਖੋ ਜਮਾਂ ਸਿੱਧੀ ਚੜ੍ਹਾਈ ਹੈਗੀ ਐਂ ਜਾਂਦੇ ਹਾਂ ਅਤੇ ਅੱਗੇ ਜਾ ਕੇ ਨਾ ਰਾਸਤੇ ਦੇ ਵਿੱਚ ਦੋ ਕੁ ਘੰਟਾ ਇਹਦੇ ਸਫ਼ਰ ਤੋਂ ਪਹਿਲਾਂ ਤਾਂ ਕਹਿੰਦੇ ਦੋ ਕੁ ਘੰਟੇ ਰਹਿ ਗਏ ਅਤੇ ਇੱਕ ਲੰਗਰ ਆਉਣਾ ਗਾ ਇਹ ਲੰਗਰ ਹੈ ਜੀ ਤੂੰ ਹਾਂ ਰਾਸਤੇ 'ਚ ਇੱਕ ਲੰਗਰ ਆਊਗਾ ਇੱਥੇ ਤੁਹਾਨੂੰ ਚਾਹ ਵੀ ਮਿਲੂਗੀ ਪਾਣੀ ਵੀ ਮਿਲੂਗਾ ਬਾਕੀ ਦੇਖ ਰਹੇ ਤੁਹਾਨੂੰ ਉਹ ਵੀ ਦਿਖਾਵਾਂਗੇ ਚਲੋ ਮਿੱਤਰੋ ਲੈ ਵੀ ਮਿੱਤਰੋ ਇਹ ਵੀ ਲੰਗਰ ਲੱਗਿਆ ਹੋਇਆ ਬਾਬਾ ਜੀ ਮਿਲਿਆ ਨੇ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਠੀਕ ਠਾਕ ਬਾਬਾ ਜੀ ਕਿਵੇਂ ਰਹੀ ਯਾਤਰਾ ਜੀ ਚੜ੍ਹਦੀ ਕਲਾ ਯਾਤਰਾ ਜੀ ਆ ਗਏ ਤੁਸੀਂ ਉੱਪਰੋਂ ਜਾਂ ਫਿਰ ਜਾਣਾ ਉੱਪਰ ਜੀ ਨਹੀਂ ਆ ਗਏ ਜੀ ਆ ਗਏ ਜੀ ਹਾਂਜੀ ਠੀਕ ਹੈ ਜੀ ਕਿਵੇਂ ਰਸਤਾ ਕਿਵੇਂ ਰਸਤਾ ਦੱਸੋ ਮਾੜਾ ਜਿਹਾ ਬਹੁਤ ਜ਼ਿਆਦਾ ਵਧੀਆ ਰਸਤਾ ਜੀ ਕੋਈ ਪਰੇਸ਼ਾਨੀ ਨਹੀਂ ਹਾਂਜੀ ਕੁਛ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਨ ਕਹਿੰਦੇ ਚੜ੍ਹਦੀ ਕਲਾ ਜੀ ਹਾਂ ਸਹੀ ਗੱਲ ਹੈ ਸਹੀ ਗੱਲ ਹੈ ਜੀ ਹਾਂਜੀ ਨਹੀਂ ਵੈਸੇ ਵੀ ਬਹੁਤ ਵਧੀਆ ਰਸਤਾ ਕੋਈ ਇਹੋ ਜਿਹੀ ਪਰੇਸ਼ਾਨੀ ਨਹੀਂ ਬਹੁਤ ਫੈਸਿਲਿਟੀਜ਼ ਚਲੋ ਹੈਗੀਆਂ ਨੇ ਹਾਂਜੀ ਹੁਣ ਤਾਂ ਰਸਤੇ ਬਣੇ ਹੋਏ ਨੇ ਸਾਰਾ ਕੁਝ ਹਾਂਜੀ ਸਹੀ ਗੱਲ ਹੈ ਬਾਬਾ ਜੀ ਹਾਂਜੀ ਠੀਕ ਹੈ ਬਾਬਾ ਜੀ ਥੈਂਕ ਯੂ ਲੈ ਵੀਰੋ ਦੇਖ ਸਕਦੇ ਹੋ ਜਿਹੜੇ ਮੇਰੇ ਵੀਰ ਆਉਂਦੇ ਨੇ ਜਾਂ ਫਿਰ ਜਾਂਦੇ ਨੇ ਨਾ ਜਿਹੜੇ ਥੱਕ ਜਾਂਦੇ ਨੇ ਤਾਂ ਉਹਨਾਂ ਦੇ ਲਈ ਬਾਈ ਜੀ ਇੱਥੇ ਮਸਾਜ ਦਾ ਫੁੱਲ ਪ੍ਰਬੰਧ ਅਤੇ ਬਾਈ ਜੀ ਦਵਾਈਆਂ ਦਾ ਲੰਗਰ ਆ ਦੇਖ ਸਕਦੇ ਪਹਿਲਾਂ ਲੰਗਰ ਆ ਅਤੇ ਹਰਦੇਵ ਬਾਈ ਲੱਗਿਆ ਗਿਆ ਮਸਾਜ ਕਰਾਉਣ ਕਿਉਂਕਿ ਬਾਈ ਬਾਈ ਥੱਕ ਗਿਆ ਹੈ ਨਾ ਦੇਖ ਸਕਦੇ ਤੁਹਾਨੂੰ ਦਿਖਾਉਣੇ ਆ ਜੀ ਅਤੇ ਦੇਖ ਇੱਧਰ ਮਸਾਜ ਵਗੈਰਾ ਸਭ ਕੁਛ ਹੁੰਦਾ ਬਾਈ ਜੀ ਉਰੇ ਮਸਾਜ ਵੀ ਤੁਸੀਂ ਕਰਵਾ ਸਕਦੇ ਹੋ ਨਾ ਬਹੁਤ ਵੱਡੀ ਸੇਵਾ ਜੀ ਲੈ ਵੀ ਮਿੱਤਰੋ ਅਲਕ ਨੰਦਾ ਨਦੀ ਦੇ ਉੱਪਰ ਜਿਹੜਾ ਬ੍ਰਿਜ ਆ ਹੁਣ ਆਪਾਂ ਨਦੀ ਕ੍ਰੋਸ ਕਰ ਲੈਣੀ ਹੈ ਇੱਥੇ ਬਹੁਤ ਟਾਈਮ ਹੋ ਗਿਆ ਨਦੀ ਦੇ ਸਾਈਡ ਸਾਈਡ ਦੀ ਆ ਰਹੀ ਸੀ ਅਤੇ ਹੁਣ ਕ੍ਰੋਸ ਕਰਾਂਗੇ ਬਾਈ ਦੇਖ ਸਕਦੇ ਨਦੀ ਹਾਂਜੀ ਲੈ ਹਾਂ ਦੇਖ ਵੀ ਆਪਣਾ ਰਿਹਾ ਬਈ ਤੁਰਿਆ ਲਵੋ ਜੀ ਇੱਥੇ ਹੋਣਾ ਸਵਾਦ ਜ਼ਿੰਦਗੀ ਦਾ ਦੇਖੋ ਮਿੱਤਰੋ ਇਹ ਸਵਾਦ ਇੱਧਰੋਂ ਨਦੀ ਆ ਇੱਧਰੋਂ ਨਦੀ ਆ ਤੇਜ਼ ਪਾਲੀ ਜਾ ਉਹਦੇ ਤੇਜ਼ ਆ ਬਈ ਦੇਖ ਫੁੱਲ ਫਾਸਟ ਆ ਗਈ
आवाज दस दौ नी नदी की है ना, इतने तक फुल आवाज आ जाए नदी की। ये पुल आ रास्ते दे अगे जावे वो परस्पर की चढ़ाई करनी है जी। नहीं मित्रों रास्ते चाह ब्रिज आ ना, ब्रिज पार किया है, दो रास्ते ने एक थलों की भी आ सकते। पहले आप जो रास्ता छड़ के आए थे उपर द हो गए थे, तो वो वास्ते फिर अगे भी पुल बने हुए हैं, तो पर असं आह रास्ता आए ब्रिज वाला है ना। इस तो बाद भाई ब्रिज तो मुड़ जाना जहाज भाई देख सकते लागू भी 25 गेड़े लाते ने पग भामा लग गए हूँ। ली इत नदी जमा नाल जा रही हैगी सारे राह भाई, नदी ने रास्ता नहीं साडा छड़िया, बस आई आई है जी नाल दी नाल। आ बापू जी देख सकते हो लै भी असली चढ़ाई तो हूँ आई है ये वाली। वो तो एक किंदा ट्रेलर थी गा। ट्रेलर से। हाँ असली चढ़ाई तो भाई हूँ आई है। हरदेव भाई तो हल्याता अः हरदेव आप हलते नहीं है भजया। लै भाई मित्रों देख सकते हो ना गर्मी नहीं हैगी मेन गल, गर्मी नहीं हैगी भाई, ठंडा ठंडा माहौल है गल नहीं, पूरा वधिया दम भी ऐ चढ़ता वसा भी दो मिनट खड़ के फिर दम उतर आता। आज असी चीज तो जी भी मित्रों आ मुंडे मिल गए अपने रास्ते दे विच ना गलबात कर देंगे। चल हरदेव घर गलबात वीर नाल ना। ये भाई कहने के यार अभी थोड़ी वीडियो देखते हैं। अच्छा ठीक है अंबरसर तो बिलोंग करते हैं। हाँ तो भाई कहते हूँ क्यों नहीं बलॉग बना रहे नहीं बना रहे यार पढ़ते हैं सारे हैं। फर्स्ट टाइम आए उधर ना मैं सेकंड टाइम सेकंड टाइम। अच्छा हां कुछ फर्स्ट कुछ सेकंड ना कोई चक्कर नहीं हैगा ना। ओका तो लग रहा हैगा ना ना भी ओका तो लग रहा है ओका तो लग रहा है सही है। खास नंबर ओ मुंडे नु पुछ के देखो कहंदा मेनू पुछ के देखो कहंदा ओका लगदा है कि ओका कहंदा पंप पानी मरवाता ये गल पंप कौन जावे मारदा पंप बड़ी कुत्ती जी ठीक है कौन मारदा छोटे जे पंप जावे पंप वाले भी होने जरूरी है स्पेशल पंप ते रखे होने जरूरी होंगे पंप भाई चढ़ना औखा भाई पंप तो बिना तो चलो आज अगे चलिए भाई चढ़ाई देख सकते पूरी सीधी चढ़ाई है भाई। अब माता देख लो माता जी दर्शन करके आ गए माता इसी कर जी और ठीक ठाक हो माता जी आ गए वधिया जी दर्शन हो गए वधिया चलो ठीक है माता जी। कितनी उम्र है माता अपनी जी 65 साल दे ठीक है मुश्किल तो नहीं हो रही कोई आए तो हो रही माड़ी मोटी तो होती है कोई मुश्किल नहीं कोई मुश्किल नहीं तोरने च पैरा च छाले पै गए और कोई मुश्किल नहीं। अच्छा और कोई मुश्किल नहीं सही गल है चढ़ती कला दे विचों हौसले बुलांदे ने ठीक है माता जी सत श्री अकाल जी चलो जी अगे चलते हैं। हां हारदे नहीं हुंदे कदे मरदे तो देर किलोमीटर 1.5 ही रह गया ठीक है जी। चढ़ाई हूँ यही जी चढ़ाई हैगी देख सकते उतों आया जी लगातार भाई जरा सू पिछे बहुत दिखाया सीगा पुल ब्रिज दिखाए थे ना अलकनंदा के उपर दी उस तो बाद सारी चढ़ाई यही जी वा ये थोड़ी जी मुश्किल है खतरनाक। हाँ नहीं खतरनाक नहीं है खतरनाक नहीं है मुश्किल है खतरनाक का मतलब हूँ भी हाँ आराम ना चलो कोई तो कोई एडी दिक्कत नहीं टाइम भी बहुत ज़्यादा होती है। हाँ टाइम बहुत है अब आराम ना चलो लै भी चलो अगे चल देंगे तुम गुरुद्वारे च मिला हूँ तो लै भी मित्रों धुप आ गई रास्ते एक चीज़ दिखाने लगा तुम ये आओ देख सकते हो कि उच्चा पहाड़ है इधर अलकनंदा भी आवाज बहुत है देख सकते हो गे इतो पानी आया हूं इतो पक्का पानी आता इतों की बहुत उच्चा पहाड़ है भाई ਦੇ ਕੋਲ ਦੀ ਜਾ ਰਿਹਾ ਪਰ ਨਾਲ ਨਾਲ ਦੀ ਜਾਵਾਂਗੇ ਜੀ ਇੱਕ ਗੱਲ ਮੈਂ ਤੁਹਾਨੂੰ ਕਹੂੰਗਾ ਬਾਈ ਹਾਂ ਆਪਾਂ ਨੂੰ ਹੁਣ ਵੀ ਰਸਤੇ 'ਚ ਜਿੰਨੇ ਵੀ ਮਿਲੇ ਨੇਗੇ ਸ਼ਰਧਾਲੂ ਅਤੇ ਕਾਫੀ ਆਪਾਂ ਨੂੰ ਜਿਹੜੇ ਨੇਗੇ ਅੰਮ੍ਰਿਤਸਰ ਏਰੀਏ ਸਾਈਡ ਦੇ ਮਿਲੇ ਨੇ ਹਾਂ ਅਜਨਾਲਾ ਹੋ ਗਿਆ ਅੰਮ੍ਰਿਤਸਰ ਹੋ ਗਿਆ ਗੁਰਦਾਸਪੁਰ ਹੋ ਗਿਆ ਬਟਾਲਾ ਇਹ ਜ਼ਿਆਦਾ ਮਿਲੇ ਆ ਸਹੀ ਗੱਲ ਹੈ ਜੀ ਠੀਕ ਹੈ ਜਾਂ ਦਿੱਲੀ ਸਾਈਡ ਦੇ ਜਾਂ ਦਿੱਲੀ ਸਾਈਡ ਦੇ ਮੈਂ ਮਿੱਤਰ ਦੇਖੀ ਜੇ ਜਦੋਂ ਢਲਾਣ ਆਉਂਦੀ ਹੈ ਨਾ ਚਾਹ ਚੜ ਜਾਂਦਾ ਸਹੀ ਗੱਲ ਸਾਂਝ ਆ ਜਾਂਦਾ ਆ ਜਾਂਦਾ ਜਦੋਂ ਚੜ੍ਹਾਈ ਆ ਜਾਂਦੀ ਨਾ ਐ ਮੰਨ ਕੇ ਚੱਲੋ ਤਾਂ ਐਂ ਜੀ ਕਰਦਾ ਕਿ ਵਾਪਸੀ ਹੋ ਜੀ ਨਾ ਭਰਾਵਾ ਵਾਪਸ ਤਾਂ ਨਹੀਂ ਹੁੰਦੇ ਲੈ ਵੀ ਰੇਂਜ ਆ ਗਈ
ਲੈ ਸਿਗਨਲ ਆ ਗਿਆ ਮਿੱਤਰੋ ਕਦੇ ਕਦੇ ਸਿਗਨਲ ਆਉਂਦਾ ਗਾ ਉਰੇ ਸਿਗਨਲ ਨਹੀਂ ਹੈਗਾ ਜਿਹੜੀ ਮੈਂ ਤੁਹਾਨੂੰ ਮੇਨ ਗੱਲ ਦੱਸ ਦਈਏ ਚੱਲ ਅੱਗੇ ਚੱਲਦੇ ਹੁਣ ਲੈ ਮਿੱਤਰੋ ਵਿਊ ਚੈੱਕ ਕਰੋ ਚਾਰੇ ਪਾਸੇ ਗ੍ਰੀਨਰੀ ਗ੍ਰੀਨਰੀ ਹੈ ਨਾ ਉਹ ਉੱਪਰੀ ਸਾਈਡ ਆ ਗਈ ਬਾਈ ਜੀ ਬਰਫ਼ ਵਾਲੇ ਪਹਾੜ ਉਹ ਦੇਖ ਸਕਦੇ ਹੋ ਨਾ ਅਤੇ ਨੀਚੇ ਬਾਈ ਹਰੇ ਭਰੇ ਪੇੜ ਦੇਖ ਸਕਦੇ ਹੋ ਨਾ ਬੜੇ ਬੜੇ ਦਰੱਖਤ ਇਹ ਚੀਜ਼ ਸਵਾਦ ਦਿੰਦੀ ਆ ਬਾਈ ਇੱਧਰ ਸਾਰੀ ਥਕਾਨ ਉੱਤਰ ਜਾਂਦੀ ਹੈ ਜੀ ਜਿੱਦੇ ਹੈ ਨਾ ਦੇਖ ਸਕਦੇ ਹੋ ਨਾਲ ਨਾਲ ਬਾਈ ਜੀ ਨਦੀ ਆਪਣਾ ਜਮੀ ਸਾਥ ਨਹੀਂ ਛੱਡਿਆ ਲੈ ਕੇ ਨਦੀ ਨੇ ਧੁਰ ਤੋਂ ਆ ਰਹੀ ਹੈ ਆਪਣੇ ਨਾਲ ਤੁਰੀ ਕਿਉਂ ਬਾਈ ਅੱਗੇ ਕਿੰਨਾ ਰਹਿ ਗਿਆ ਪੌਣੇ ਘੰਟੇ ਦਾ ਰਹਿ ਅੱਗੇ ਬਾਈ ਪੌਣੇ ਘੰਟੇ ਦਾ ਰਹਿ ਬਾਈ ਹੈ ਨਾ ਆਹ ਲੈ ਆਹ ਦੇਖ ਮੁੰਡਾ ਹਾਂ ਸਹੀ ਗੱਲ ਹੈ ਚਲੋ ਬਾਈ ਦੇਖ ਸਕਦੇ ਹੋ ਮਿੱਤਰੋ ਆ ਯਾਰ ਦੇਵ ਲੈ ਜੀ ਬਾਪੂ ਜੀ ਆ ਰਹੇ ਨੇ ਬਾਪੂ ਜੀ ਸਤਿ ਸ਼੍ਰੀ ਅਕਾਲ ਜੀ ਠੀਕ ਠਾਕ ਬਾਪੂ ਜੀ ਸ਼ੁਕਰ ਬਾਬਾ ਜੀ ਦਾ ਚਲੋ ਠੀਕ ਹੈ ਜੀ ਕਿੱਥੋਂ ਬਾਬਾ ਜੀ ਆਪਾਂ ਦਿੱਲੀ ਤੋਂ ਦਿੱਲੀ ਵਾਲੇ ਬਹੁਤ ਆਏ ਨੇ ਬਾਬਾ ਜੀ ਹਾਂ ਜੀ ਕਿੰਨੀ ਉਮਰ ਹੈ ਬਾਬਾ ਜੀ 67 ਲੈ ਵੀ 67 ਸਾਲ ਉਮਰ ਆ ਰਹੇ ਹੋ ਠੀਕ ਹੈ ਮੈਂ 42 ਸਾਲ ਦਾ ਹਥਿਆਰ ਛੱਡ ਜਾਂਦਾ ਹਾਂ ਹਰੀ ਜਾਂਦਾ ਬਾਪੂ ਦੇਖ ਸਕਦੇ ਹੋ ਜੀ ਬਾਬਾ ਜੀ ਪ੍ਰੀਖਿਆ ਲੈਤੇ ਹੈ ਹਾਂ ਪ੍ਰੀਖਿਆ ਲੈਤੇ ਹੈ ਸਹੀ ਬਿਲਕੁਲ ਬਿਲਕੁਲ ਜੋ ਸੱਚੇ ਮਨ ਸੇ ਜਾਤਾ ਹੈ ਨਾ ਹਾਂ ਕਮਨਾ ਮਨਾ ਪੂਰੀ ਹੋਤੀ ਹੈ ਪੂਰੀ ਹੋਤੀ ਹੈ ਸਹੀ ਬਾਤ ਹੈ ਅੱਛਾ ਲਗਾ ਆਪੂ ਆ ਕਰ ਜਾਂ ਪਰ ਬਿਲਕੁਲ ਅੱਛਾ ਲਗਾ ਜੀ ਚਲੋ ਠੀਕ ਹੈ ਬਾਈ ਧੰਨਵਾਦ ਬਾਈ ਸ਼ੁਕਰ ਬਾਈ ਸ਼ੁਕਰ ਚੱਲਦੇ ਮਿੱਤਰੋ ਆ ਜਾਓ ਚਲੋ ਦੇਖ ਸਕਦੇ ਹੋ ਖੱਤਰਾਂ ਪਰ ਨੇੜੀ ਰਹਿ ਗਿਆ ਵੀ ਅੱਧੇ ਪੌਣੇ ਘੰਟੇ ਰਾਸਤਾ ਕਹਿ ਰਹੇ ਨੇ ਦੇਖੋ ਚੱਲ ਹਰਦੇਵ ਚੱਲੀਏ ਬਾਈ ਲੈ ਮਿੱਤਰੋ ਥੋੜ੍ਹਾ ਜਿਹਾ ਰਾਸਤਾ ਰਹਿ ਗਿਆ ਪਰ ਸਾਡਾ ਬੰਦਾ ਤਾਂ ਹਿੰਮਤ ਹਾਰੀ ਜਾਂਦਾ ਇੱਕ ਮਿੰਟ ਚੱਲਦਾ 5 ਮਿੰਟ ਬਹਿੰਦਾ ਹੈ ਠੀਕ ਆ 1 ਕਿਲੋਮੀਟਰ ਰਹਿ ਗਿਆ ਉਹ ਸਾਹਮਣੇ ਦੇਖ ਲਾ ਲਿਖਿਆ ਹੋਇਆ ਘੰਗਰੀਆ ਗਾਓ 1 ਕਿਲੋਮੀਟਰ ਲੈ ਵੀ ਮਿੱਤਰੋ ਹੁਣ ਤਾਂ ਲੈ ਲਿਆ ਬਸ ਠੰਡੀਆਂ ਠੰਡੀਆਂ ਹਵਾਵਾਂ ਚੱਲਦੀਆਂ ਨੇ ਆ ਯਾਰ ਦੇ 1 ਕਿਲੋਮੀਟਰ ਤਾਂ ਥੋੜ੍ਹੇ ਹੁੰਦਾ ਹੈ ਹੈਂ ਹੁੰਦਾ ਕੀ ਆ ਦਰਦ ਹੋ ਰਿਹਾ ਇਹ ਵੀ ਲੱਤ 'ਚ ਕਹਿੰਦਾ ਮੇਰੇ ਦਰਦ ਹੋ ਰਿਹਾ ਚਲੋ ਵੀ ਚੱਲਦੇ ਹੁਣ ਕੋਈ ਗੱਲ ਨਹੀਂ ਘੁੱਟ ਕੇ ਲੱਤ ਲੈ ਵੀ ਮਿੱਤਰੋ ਗੋਬਿੰਦ ਘਾਟ ਤੋਂ ਜਿਹੜੇ ਹੈਲੀਕਾਪਟਰ ਆਉਂਦੇ ਨੇ ਨਾ ਜਿਹੜੇ ਮੇਰੇ ਵੀਰ ਹੈਲੀਕਾਪਟਰ ਦੇ ਰਾਹੀਂ ਆਉਂਦੇ ਨੇ ਉਹ ਇੱਥੇ ਉਤਰਦੇ ਨੇ ਦੇਖ ਸਕਦੇ ਹੋ ਪੂਰੇ 2 ਹੈਲੀਪੈਡ ਬਣੇ ਹੋਏ ਨੇ ਇੱਕ ਤਾਂ ਇਹ ਰਿਹਾ ਦੇਖ ਸਕਦੇ ਹੋ ਬਾਈ ਇੱਕ ਹੈਲੀਪੈਡ ਉਹ ਰਿਹਾ ਪਰਲੇ ਬਸ 2 ਹੈਲੀਪੈਡ ਨੇ ਬਾਈ ਤੁਸੀਂ ਹੈਲੀਕਾਪਟਰ ਦੇ ਰਾਹੀਂ ਵੀ ਆ ਸਕਦੇ ਹੋਗੇ ਤੁਰ ਕੇ ਆਉਣਾ ਤਾਂ ਦੀ ਬੈਸਟ ਤੁਸੀਂ ਤੁਰ ਕੇ ਵੀ ਆ ਸਕਦੇ ਹੋ ਇਸ ਇਹ ਤੁਹਾਡੀ ਇੱਛਾ ਹੋਊਗੀ ਠੀਕ ਆ ਲੈ ਦਿਖਾ ਜੀ ਇਸ ਮਾਰ ਕੇ ਇੱਥੇ ਉੱਤਰਦਾ ਬਈ ਜਹਾਜ਼ ਹੁਣ ਤਾਂ ਕਾਫੀ ਟਾਈਮ ਹੋ ਗਿਆ ਹੁਣ ਨਹੀਂ ਆਇਆ ਹੈਗਾ ਪਹਿਲਾਂ ਕਾਫੀ ਗੇੜੇ ਲਾ ਗਿਆ ਹੁਣ ਦੇਖਦੇ ਹਾਂ ਕਿ ਆਊਗਾ ਸ਼ਾਇਦ ਘੰਗਰੀਆ ਇਹ ਘੰਗਰੀਆ ਬਾਈ ਘੰਗਰੀਆ ਪਿੰਡ ਆ ਇਹ ਤੋਂ ਉੱਥੋਂ ਬਸ 10-15 ਮਿੰਟ ਦੀ ਦੂਰੀ ਦੇ ਉੱਪਰ ਗੋਬਿੰਦ ਧਾਮ ਆ ਬਈ ਦਮ ਚੱਲ ਰਿਹਾ ਚੱਲਦੇ ਹਾਂ ਚਲੋ ਬਈ ਹੁਣ ਅੱਗੇ ਤੁਹਾਨੂੰ ਦਿਖਾਵਾਂ ਹੁਣ ਗੁਰਦੁਆਰੇ ਚੱਲਦੇ ਹਾਂ ਅਤੇ ਅੱਜ ਘਰ ਜੇ ਬਣੇ ਹੋਣ ਇਹ ਵੀ ਦੇਖਾਂਗੇ ਕੀ ਕੁਛ ਚਲੋ ਚੱਲ ਇਹ ਵੀ ਥੋੜ੍ਹਾ ਜਿਹਾ ਨੇੜੋਂ ਦੇਖ ਲਈਏ ਦੇਖੋ ਬਈ ਜਿਨ੍ਹਾਂ ਨੇ ਐਂ ਪਹਾੜਾਂ ਦੇ ਵਿੱਚ ਰਹਿਣਾ ਹੋਵੇ ਉਹ ਰਹਿ ਸਕਦੇ ਨੇ ਨਾ ਘੰਗਰੀਆ ਕੈਂਪ ਰਿਜੋਰਟ ਇਹ ਕੈਂਪ ਰਿਜੋਰਟ ਨੇ ਜਿਵੇਂ ਹੋਟਲ ਬਣੇ ਹੁੰਦੇ ਨਾ ਉਸ ਤਰ੍ਹਾਂ ਦੇ ਹੋਟਲ ਨੇ ਇੱਥੇ ਆਪਾਂ ਕੈਂਪ ਲੈ ਸਕਦੇ ਹਾਂ ਬਕਾਇਦਾ ਦੇਖ ਸਕਦੇ ਆ ਜਾ ਲੈ ਮਿੱਤਰੋ ਉਹ ਲੱਗ ਗਿਆ ਸਾਹਮਣੇ ਦੇਖਣ ਗੁਰਦੁਆਰਾ ਗੋਬਿੰਦ ਧਾਮ ਚੜ੍ਹਾਈ ਵਿੱਚ ਦੀ ਜ਼ਿਆਦਾ ਆਈ ਸਾਡੇ ਆਹ ਬੰਦੇ ਨੂੰ ਬਾਹਲੀ ਜ਼ਿਆਦਾ ਪ੍ਰੋਬਲਮ ਆਈ ਹੈ ਜੀ ਨਹੀਂ ਤਾਂ ਹੁਣ ਅਸੀਂ ਘੰਟਾ ਪਹਿਲਾਂ ਪਹੁੰਚੇ ਹੁੰਦੇ ਲੱਤ ਦਰਦ ਕਰਨ ਲੱਗ ਗਈ ਤਾਂ ਮੈਨੂੰ ਫਿਰ ਇਹਨਾਂ ਰੁਕਣਾ ਪੈਂਦਾ ਯਾਰ ਵੀ ਨਾ ਯਾਰੀ ਤਾਂ ਫਿਰ ਇਹ ਹੀ ਵਿਚਾਰੀ ਨਿਭਾਉਣੀ ਪੈਂਦੀ ਹੈ ਕਈ ਬੰਦੇ ਅੱਗੇ ਟੱਪ ਜਾਂਦੇ ਨੇ ਦਰਖਤ ਬਹੁਤ ਬੜੇ ਬੜੇ ਨੇ ਬਾਈ ਦਰਖਤਾਂ ਨੇ ਬਚਾਇਆ ਪਿਆ ਉਰੇ ਬਾਈ ਨਹੀਂ ਤਾਂ ਉਰੇ ਡਰ ਲੱਗੇ ਹੈ ਨਾ ਆ ਯਾਰ ਦੇ ਹੁਣ ਨਾ ਰੁਕ ਭੱਜਾ ਤਾਈ ਮਿੱਤਰੋ ਆ ਜਾਓ ਤੁਹਾਨੂੰ ਗੁਰੂ ਘਰ ਦਿਖਾਉਣੇ ਹੈਗੇ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਆਹ ਦੇਖ ਰਹੇ ਦਰਖਤ ਦੇਖੇ ਪੱਥਰ ਉੱਪਰ ਦੀ ਲੰਘ ਗਿਆ ਜਾਣੀ ਕਿ ਦਰਖਤਾਂ 'ਚ ਵੱਧ ਜਾਣਾ
ਦੇਖ ਅੱਗੇ ਚੱਲਦੇ ਹਾਂ। ਲੈ ਬਾਈ ਹਰਦੇਵ ਕਹਿੰਦਾ ਸ਼ੁਕਰ ਹੈ ਰੱਬ ਦਾ ਪਹੁੰਚ ਗਏ ਔਖੇ ਸੌਖੇ ਤੁਮ ਔਖੇ ਔਖੇ ਹੈਂ ਪਹੁੰਚ ਗਏ ਤੂੰ ਡਰਦਾ ਹੀ ਲੱਗੇ ਜੀ ਬਸ ਵੀਰ ਜੀ ਅਸੀਂ ਇੱਥੋਂ ਕੋਈ 20 ਮਿੰਟ ਦੇ ਰਸਤੇ ਤੋਂ ਬੈਠੇ ਆ ਨਹੀਂ ਤਾਂ ਬਹੁਤ ਨਹੀਂ ਇਹ ਰਸਤਾ ਥੋੜਾ ਜਿਆਦਾ ਖਤਰਨਾਕ ਹਾਂ ਜੀ ਚਲੋ ਲੈ ਵੀ ਇੱਥੇ ਆ ਕੇ ਘੋੜੇ ਸਾਰੇ ਇੱਥੇ ਖੜਦੇ ਨੇ ਫਿਰ ਇੱਥੋਂ ਦੁਬਾਰੇ ਕੱਲ ਨੂੰ ਚੱਲਣਗੇ ਜੇ ਕਹਿੰਦੇ ਕੱਲ ਨੂੰ ਘੋੜਾ ਲੈ ਕੇ ਜਾਣਾ ਵੇਲਾ ਇਹ ਤੇ ਵੇਲਾ ਬਈ ਹਾਂ ਜਿਹੜੇ ਹੁਣ ਜਾ ਰਹੇ ਨੇ ਵਾਪਸ ਉੱਪਰੋਂ ਆ ਕੇ ਉਹ ਜਾ ਸਕਦੇ ਨੇ ਨਾ ਦੇਖ ਸਕਦੇ ਲੈ ਵੀ ਚੈੱਕ ਕਰੋ ਬਈ ਚੈੱਕ ਕਰੋ ਬਾਈ ਚੈੱਕ ਮੈਂ ਲੱਗਦਾ ਪਿੰਡ ਆ ਹਜੇ ਹੈ ਵੇ ਹੈ ਹਰਦੇਵ ਮੈਂ ਲੱਗਦਾ ਹਜੇ ਪਿੰਡ ਆ ਇਹ ਹੈਂ ਪਹੁੰਚ ਗਏ ਲੈ ਵੀ ਸਾਨੂੰ ਗੁਰਦੁਆਰਾ ਦਿਖਾਉਣਾ ਅੱਗੇ ਜਾ ਕੇ ਚਲੋ ਲੈ ਵੀ ਅਸੀਂ ਰੂਮ ਪੁੱਛਿਆ ਉਰੇ ਚਾਰ ਬੰਦਿਆਂ ਵਾਸਤੇ 2500 ਰੁਪਇਆ ਕਹਿ ਰਹੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਫ੍ਰੀ ਆ ਉਰੇ ਕਿਆ ਬੰਦਾ ਬਈ ਆਹ ਬੰਦੇ ਕਿਆ ਸ਼ਕਲ ਤਾਂ ਦੀਗੀ ਇਹ ਬਾਈ ਲੱਗੇ ਬਣੇ ਮਸਾਜ ਕਰਾਉਣ ਸਮਾਣੇ ਤੋਂ ਆਏ ਨੇ ਕੀ ਰੇਟ ਆ ਬਾਈ 100 ਰੁਪਏ ਦੀ 200 ਰੁਪਏ ਦੀ ਫੁੱਲ ਲੈ ਵੀ ਹਰਦੇਵ ਹਾਂ ਦੱਸ ਤਾ ਵੀ 100 ਰੁਪਏ ਦੀ ਬਾਈ ਕੱਲੇ ਫੁੱਟ ਮਸਾਜ ਆ ਤੇ 200 ਰੁਪਏ ਦੀ ਫੁੱਲ ਆ ਸਤਿ ਸ੍ਰੀ ਅਕਾਲ ਲੈ ਵੀ ਮੇਰੇ ਵੀਰੋ ਦੇਖ ਸਕਦੇ ਹਾਂ ਪਹੁੰਚ ਚੁੱਕੇ ਹਾਂ ਬਾਈ ਜੀ ਆਪਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਗੋਬਿੰਦ ਧਾਮ ਅਤੇ ਚਲੋ ਬਾਕੀ ਗੱਲਬਾਤ ਕਰਦੇ ਕਿ ਸਵੇਰੇ ਚੱਲੇ ਸੀਗੇ ਆਪਾਂ 7:15 ਵਜੇ ਲੈ ਵੀ ਸਵੇਰੇ 7:15 ਤੁਰੇ ਸੀਗੇ ਅਤੇ 2:14 'ਤੇ ਅਸੀਂ ਪਹੁੰਚ ਗਏ ਬਾਈ ਦਮ ਲੈ ਕੇ ਆਏਗੇ ਬਾਈ ਆਹ ਦੇ ਦਮ ਲੈ ਕੇ ਆਇਆ ਬਾਈ ਦੇਖ ਸਕਦੇ ਹੋ ਵੀ ਕਿੰਨੇ ਘੰਟੇ ਲੱਗ ਗਏ ਬਾਈ ਘੰਟੇ ਆਪਾਂ ਨੂੰ ਐਂ ਮੰਨ ਕੇ ਚੱਲ ਅਤੇ 7-8 ਘੰਟੇ ਲੱਗ 7 ਘੰਟੇ ਮੈਨੂੰ ਲੱਗ 7 ਘੰਟੇ ਜਮੀ ਆਰਾਮ ਨਾਲ ਲੱਗ ਗਏ ਜਮੀ ਆਰਾਮ ਨਾਲ ਹਾਂ ਤਾਂ ਵੀ ਦੁਪਹਿਰ ਵੀ ਪਹੁੰਚ ਗਏ ਅਸੀਂ ਅਤੇ ਹੁਣ ਇੱਥੋਂ ਅਸੀਂ ਕੱਲ੍ਹ ਨੂੰ ਜਾਣਾ ਹੈਗਾ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨਾਂ ਲਈ ਅਤੇ ਦੇਖ ਸਕਦੇ ਬਾਈ ਬਾਕੀ ਚੱਲਦੇ ਹਾਂ ਰੂਮ ਦੇ ਵਿੱਚ ਫਿਰ ਗੱਲਬਾਤ ਕਰਾਂਗੇ ਹੁਣ ਆਪਾਂ ਬਾਕੀ ਸਾਰੀ ਤਾਂ ਵੀ ਮਿੱਤਰੋ ਦੇਖ ਸਕਦੇ ਹੋਗੇ ਲੰਗਰ ਦਾ ਫੁੱਲ ਪ੍ਰਬੰਧ ਆ ਬਾਈ ਇੱਥੇ ਹੈਂ ਜਿਵੇਂ ਆਪਾਂ ਇੰਨੀ ਦੂਰ ਆ ਗਏ ਪਹਾੜਾਂ ਦੇ ਵਿੱਚ ਨਾ ਦੂਰ ਦਾ ਲੰਗਰ ਫਿਰ ਵੀ ਉਸ ਤੋਂ ਬਾਅਦ ਵਰਤਦਾ ਹੋਵੇ ਚੱਲੀਏ ਆਪਾਂ ਲੈ ਵੀ ਆ ਜਾਓ ਆਏ ਹਰਦੇਵ ਬਾਈ ਹਾਲ ਸਾਨੂੰ ਮਿਲ ਗਿਆ ਅਤੇ ਅੱਜ ਰਹਾਂਗੇ ਇੱਥੇ ਅਤੇ ਕੱਲ੍ਹ ਨੂੰ ਦਰਸ਼ਨ ਕਰਕੇ ਗੋਬਿੰਦ ਘਾਟ ਨੂੰ ਦੁਬਾਰੇ ਫਿਰ ਜਾਵਾਂਗੇ ਹਾਂ ਸਵੇਰੇ ਚਾਲੇ ਪਾਵਾਂਗੇ ਅਤੇ ਕੱਲ੍ਹ ਨੂੰ ਤੁਹਾਨੂੰ ਦੱਸਾਂਗੇ ਵੀ ਇੱਥੋਂ ਹਾਂ ਉੱਪਰ ਹੇਮਕੁੰਟ ਨੂੰ ਕਿ ਕਿੰਨਾ ਰਸਤਾ ਨਾ ਹੇਮਕੁੰਟ ਸਾਹਿਬ ਦਾ ਕਿੰਨਾ ਰਸਤਾ ਉਹ ਕਹਿੰਦੇ ਵੀ ਥੋੜ੍ਹੀ ਜਿਹੀ ਚੜ੍ਹਾਈ ਔਖੀ ਹੈਗੀ ਕਿੰਨੀ ਕੁ ਔਖੀ ਹੈਗੀ ਉਹ ਕੱਲ੍ਹ ਨੂੰ ਦੇਖਾਂਗੇ ਬਾਈ ਕਿਉਂਕਿ ਪਹਿਲੀ ਵਾਰ ਜਾ ਰਹੇ ਹਾਂਗੇ ਕਿਵੇਂ ਲੱਗਿਆ ਬਲੌਗ ਵੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਧੰਨਵਾਦ ਜੀ।